ਇਕਬਾਲ ਸਾਹਿਬ ਪਤਾ ਕੀ ਗੱਲ ਹੈ ਹਾਂਜੀ ਅਸਲ ਵਿੱਚ ਨਾ ਪਾਣੀ ਤਾਂ ਮਾਰਦੇ ਪਏ ਆ ਵੀ ਕਿਉਂ ਚਵਾਈ ਕਰਨੀ ਹੁੰਦੀ ਹੈ ਕਈਆਂ ਫਾਰਮਾਂ ਤੇ ਨਾ ਪਾਣੀ ਮਾਰਦੇ ਨੇ ਕੁਝ ਇੰਜੀਨਾਂ ਚੱਲ ਲੇਕਿਨ ਇhtiyਾਤ ਕਰਨੀ ਚਾਹੀਦੀ ਹੈ ਯਾਰ ਦੁੱਧ ਹੁੰਦਾ ਤੇ ਠੀਕ ਹੈ ਦੁੱਧ ਲੋਕ ਪੀਂਦੇ ਨੇ ਬੱਚੇ ਪੀਂਦੇ ਨੇ ਤੇ ਜਿੱਥੇ ਸਾਰਾ ਕੁਝ ਜਾਣਾ ਥੋੜ੍ਹੀ ਇhtiyਾਤ ਕਰਨੀ ਚਾਹੀਦੀ ਹੈ ਕਈ ਫਾਰਮਾਂ ਦੇ ਵਿੱਚ ਨਾ ਸਾਨੂੰ ਸਾਫ਼ ਕਰਦੇ ਨਾ ਪਾਣੀ ਮਾਰਦੇ ਨੇ ਇੰਜੀ ਮਸ਼ੀਨ ਲਾਈ ਚਲੋ ਜੀ ਅਸੀਂ ਕਿਹੜਾ ਆਪ ਪੀਣਾ ਹੈ ਲੇਕਿਨ ਗੱਲ ਇਹ ਹੈ ਕਿ ਆਵਾਮ ਤੇ ਪੀਣੀ ਖਿਆਲ ਕਰਨਾ ਚਾਹੀਦਾ ਹੈ ਗਰਮੀ ਬੜੀ ਹੈ ਗਰਮੀ ਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਕਾਮਾਂ ਨੂੰ ਮੁਸ਼ਕਲ ਹੁੰਦਾ ਤੇ